हाँ जी भाई जी, सारे भी सत श्रीकाल जी। संदीप देश होने तो बहुत बहुत वेलकम है जी। अज जी भी जी अपनी विजिट हैगी पिंड पोशी राजपूता जी, जिला अमृतसर पैंदा। ठीक है, वीडियो पहली वीडियो बनाने लगे जी अपना। ठीक है जी, बहुत चंगे एनीमल सेल है जी। हुण बाई ने गलबात करांगे जी की प्राइज की मिलक रिकॉर्ड आ। उस तो पहले रिक्वेस्ट करांगे जी कि जिहड़े वीर अपने पहली वीडियो देख रहे, रिक्वेस्ट है कि अपने चैनल सबसक्राइब करन जी, ते घंटी बटन यूट्यूब बन तां कि तुहानूं नवीं वीडियो आ सके। भी जी एक होर रिक्वेस्ट आ जो कि वीर आ पूरी तसली करके लैके जाए जी। ठीक है जी, पास करे जी आपकी। ठीक है, हुण आपां बाई ने गलबात कर दी जी। हुण तो हाँ जी भी जी, सत श्रीकाल जी। सत श्रीकाल जी। भी जी पहले तुहाडा बहुत बहुत स्वागत है जी तुहाडा जी। तुहाडा वी जी आयां नूं भाजी। हाँ जी, ते भाजी पहले दसो आपां कोई व्यापार सेल पिछे दा काम कर रहे जी? अपना व्यापार सेल दा कोई काम नहीं है। ठीक है जी, अपने घर दे पशु है। घर दे पशु है जी। ठीक है, चलो भाई अपना नाम बोले जी। नाम मेरा वरदीप सिंह है जी। ठीक है जी। पिंड पोरसी राजपूता जी। ठीक है, जिला अमृतसर। ठीक है जी। इतों ब्यास जेड़ा वो आपां नूं लगभग 10 किलोमीटर। हाँ जी, खडूर साहब भी 10 किलोमीटर के करीब। ठीक है जी। ठीक है, अमृतसर जेड़ा वो आपां नूं लगभग 27-28 किलोमीटर। 27-28 किलोमीटर। हाँ जी। ते नंबर नेशनल है वी तो अपना 4 किलोमीटर साइड नूं पिंड। ठीक है, नंबर भी बोलो। नंबर मेरा है 7009686385। एक फिर बोल दो 7009686385। चलो शुरू करते भाजी। ये दसो जी किन्ने चिर दी हो गई भाजी झोटी जी? ये भाजी इस वेले 21 महीने की झोटी है। 21 महीने की? 21 महीने की झोटी है। ठीक है जी। 58 दिन की गबना भाजी। 58 दिन की गबना। 58 दिन की गबना है पूरी। ठीक है जी। और कंफर्म गबना। ठीक है जी। हां जी, ये झोटी आप जिहड़ी आ वो जोगराज दी आ। जोगराज दी पर मुवीर जेड़ा कुरुक्षेत्र वाला। हां जी, जोगराज ओदी है। ठीक है जी। अगे ते द्रोणा दे, द्रोणा एबीसी दा बोल जेड़ा द्रोणा जेड़ा अपना ए संभाल वेखो की रहना जी। ठीक है जी, आ देखो बिल्कुल जेड ब्लैक है जी। ठीक है, तो भी जी फिर आप खोलिए माड़ा जी फिर। बिल्कुल, हाँ खोलो जी। तो भाई पूरी मेहनत लाई है भाई होने के, बाकी सारे रिकॉर्ड बारे सारा रिकॉर्ड तुम नाल देंगे। ठीक है जी, आ देखो भी जी। खोलो जी, रोक ले 2 मिनट जी। हाँ जी, ते लो जी देखो रिंग फिंगर की क्वालिटी देखो, बाकी बहुत सोहनी झोटी है जी। ठीक है जी, आ देखो जी। ਤੇ ਬਾਜੀ ਫਿਰ ਬਾਅਦ ਐਂ ਖੁੱਲੇ ਰਹਿੰਦੇ ਨੇ ਫਿਰ? ਹਾਂਜੀ ਹਾਂਜੀ, ਬਿਲਕੁਲ ਵੀਰ ਜੀ, ਇਦਾਂ ਹੀ ਓਪਨ ਦੇ ਵਿੱਚ ਹੀ ਰਹਿੰਦੀਆਂ ਜ਼ਿਆਦਾਤਰ, ਖੁੱਲੀਆਂ ਅੱਜ ਤਾਂ ਵੀਡੀਓ ਬਣਾਉਣ ਦੇ ਚੱਕਰ ਦੇ ਵਿੱਚ ਆਪਾਂ। ਹਾਂਜੀ ਹਾਂ ਬਿਲਕੁਲ ਜੀ, ਬਿਲਕੁਲ। ਠੀਕ ਹੈ, ਬਾਕੀ ਆਪਣੀ ਮਰਜ਼ੀ ਦੇ ਨਾਲ। ਠੀਕ ਹੈ, ਆ ਦੇਖੋ ਜੀ ਮਾਦਰਾ ਜੀ, ਬਸ ਬੰਦ ਹੋ ਵੀਰ ਜੀ, ਲੈ ਕੇ ਪਾ ਉੱਥੇ ਬੰਦ ਹੋ, ਪੜਨੇ ਨਹੀਂ ਬਾਹਰ ਬੰਦ ਹੋ, ਕੋਈ ਚੱਕਰ ਨਹੀਂ ਉੱਥੇ ਬੰਦ ਹੋ। ਵੀਰ ਜੀ ਫਿਰ ਕਿੰਨਾ ਕੁ ਦੁੱਧ ਕਰਨਾ ਚਾਹੀਦਾ ਤੁਹਾਡੇ ਹਿਸਾਬ ਨਾਲ ਜੀ? ਹੁਣ ਜਿਹੜਾ ਸਾਡਾ ਮਾਲ ਵੀ ਰਿਕਾਰਡ ਚੰਗਾ ਤੇ ਪਿਓਰ ਵੀ ਝੋਟੀ 14+ ਜਾਣੀ ਆ 14+ ਹੈ ਜੀ। 14+ ਤੇ 100% ਕਨਫਰਮ ਆ ਕਿ ਝੋਟੀ ਕਰੂਗੀ। ਠੀਕ ਹੈ ਜੀ, ਬਾਕੀ ਮੈਂ 1500 ਦੀ ਉਸਾਂ ਉਮੀਦ ਰੱਖਦਾ। ਹਾਂਜੀ ਹਾਂ ਬਿਲਕੁਲ ਬਿਲਕੁਲ ਜੀ, ਝੋਟੀ ਦਾ ਰਿਕਾਰਡ ਤੁਹਾਨੂੰ ਦੱਸ ਦਿੱਤਾ ਕਿ ਕਿਹੜੇ ਰਿਕਾਰਡ ਦੀ ਹੈ। ਠੀਕ ਹੈ, ਜਿਹੜਾ ਪ੍ਰੋਪਰ ਰਿਕਾਰਡ ਆਪਣੇ ਕੋਲ ਆ ਸਰ। ਠੀਕ ਹੈ ਜੀ, ਠੀਕ ਹੈ। ਤੇ ਵੀਰ ਜੀ ਫਿਰ ਇਹਦੀ ਕੀਮਤ ਕੀ ਹੈ ਜੀ? ਇਹਦੀ ਕੀਮਤ ਵੀਰ ਜੀ ਜਿਹੜਾ ਜਾਇਜ਼ ਰੇਟ ਆ ਜਿਹੜਾ ਮਜੋ ਆਹ ਨਾਲ ਹੀ ਗੱਲ ਆ 92000 ਰੁਪਏ ਦਾ ਮੁੰਡਾ। 92000 ਰੁਪਏ।
ਠੀਕ ਹੈ ਇਹਨਾਂ ਨੇ ਬਾਕੀ ਮੌਕੇ ਥੋੜ੍ਹੇ ਬਹੁਤ ਗੁੰਜਾਇਸ਼ ਕੌਣ ਤਾਂ ਆਪਾਂ ਮੌਕੇ ਤੇ ਜਿਹੜਾ ਕੋਈ ਵੀਰ ਭਰਾ ਹੋਊਗਾ ਮਾਨਦਾ ਚਾਹ ਥੋੜ੍ਹਾ ਬੜਾ ਕਰਾਂਗਾ ਠੀਕ ਹੈ ਜੀ ਠੀਕ ਹੈ ਚਲੋ ਇਧਰ ਆ ਜਾਓ ਦੋ ਨੰਬਰ 'ਤੇ ਜੀ ਇਹਦੇ ਬਾਰੇ ਦੱਸੋ ਜੀ ਚਲੋ ਪਹਿਲਾਂ ਮੇਰੀ ਬਤਾ ਦਿਓ ਇਹਦੇ ਬਾਰੇ ਦੱਸੋ ਜੀ ਕੋਈ ਗੱਲ ਨਹੀਂ ਮਾੜਾ ਦਰਦੇ ਨੇ ਪਸ਼ੂ ਤੋਂ ਕੋਈ ਨਹੀਂ ਅਤੇ ਬਿਲਕੁਲ ਜੈੱਡ ਬਲੈਕ ਹੈ ਨਾ ਜੀ ਇਹ ਵੀ ਦੇਖੋਗੇ ਜੀ ਬਿਲਕੁਲ ਜੈੱਡ ਬਲੈਕ ਹੈ ਜੀ ਠੀਕ ਹੈ ਜੀ ਬਾਕੀ ਬਾਈ ਉਹਨੇ ਬਹੁਤ ਸੋਹਣਾ ਕੰਮ ਕੀਤਾ ਬਰੀਡਿੰਗ ਵਿੱਚ ਜੀ ਚਲੋ ਥੋੜ੍ਹੀ ਜਿਹੀ ਦਿੱਕਤ ਪੈ ਜਾਂਦੀ ਲੇਬਰ ਕਰੋ ਆਹ ਦੇਖੋ ਜੀ ਬਸ ਖੋਲੋ ਜੀ ਖੋਲਣਾ ਖੋਲੋ ਇਹਨੂੰ ਵੀ ਮਾੜਾ ਖੋਲ ਲਓ ਕੋਈ ਨਹੀਂ ਰੋਕ ਲੈਣੇ ਆਪਾਂ ਥੋੜ੍ਹਾ ਜਿਹਾ ਚਲੋ ਵੀ ਜੀ ਦੇਖੋ ਆਹ ਦੇਖੋ ਮੇਨੀ ਝੋਟੀ ਹੈ ਜੀ ਆਹ ਦੇਖੋ ਬਸ ਲਿਆਓ ਵੀਰ ਜੀ ਲਿਆਓ ਲਿਆਓ ਲੈ ਜਾਓ ਜੀ ਬਾਲ ਲਓ ਜੀ ਤੇ ਵੀਰ ਜੀ ਇਹਦੀ ਫਿਰ ਮਦਰ ਵੀ ਜਾਫਰਾਬਾਦੀ ਸੀ ਜੀ ਉਹ ਬਿਲਕੁਲ ਭਾਜੀ ਉਹ ਜਾਫਰਾਬਾਦੀ ਸੀ ਪਿਓਰ ਸੀ ਹੈ ਜੀ ਹਾਂਜੀ ਹਾਂਜੀ ਉਹ ਪਿਓਰ ਜਾਫਰਾਬਾਦੀ ਸੀ ਠੀਕ ਹੈ ਜੀ ਇਹ ਅੱਗੇ ਫਿਰ ਆਪਾਂ ਇਹਦਾ ਮੋਹਰਾ ਤੋਂ ਕ੍ਰੋਸ ਕਰਾਤੀ ਸੀ ਜੀ ਹਾਂਜੀ ਹਾਂਜੀ ਹਾਂ ਬਿਲਕੁਲ ਜੀ ਹਾਂ ਉਹ ਆਪਾਂ ਕੁਕੜ ਦਫੜ ਦੇਖਤੀ ਸੀ ਅੱਛਾ ਜੀ ਠੀਕ ਹੈ ਜੀ ਪਠਾਨਕੋਟ ਖੜੀ ਐ ਇਸ ਵੇਲੇ 3 ਮਹੀਨੇ ਹੋ ਗਏ ਉਹਨੂੰ ਸੂਈ ਨੂੰ ਸੱਜਰ ਠੀਕ ਹੈ ਜੀ ਠੀਕ ਹੈ ਮਤਲਬ 3 ਮਹੀਨੇ ਆਂਦੀ ਫਿਰ ਉਹ ਤੁਸੀਂ ਕਿੱਥੋਂ ਲੈ ਕੇ ਆਂਦੇ ਸੀ ਜੀ ਉਹ ਹਾਂਜੀ ਉਹ ਕਿੱਥੋਂ ਲੈ ਕੇ ਆਂਦੇ ਸੀ ਉਹ ਵੀਰ ਜੀ ਉਹੀ ਤੇ ਸੱਜਣ ਆਪਣੇ ਮਿੱਤਰ ਸੀ ਇਧਰ ਹਰਿਆਣੇ ਜੀ ਹਾਂਜੀ ਹਾਂਜੀ ਉਹਨਾਂ ਦੇ ਕੋਲੋਂ ਆਈ ਸੀ ਅੱਛਾ ਠੀਕ ਹੈ ਜੀ ਠੀਕ ਤੇ ਵੀਰ ਜੀ ਫਿਰ ਇਹਦੀ ਕੀਮਤ ਕੀ ਹੈ ਜੀ ਇਹਦੀ ਕੀਮਤ ਵੀਰ ਜੀ ਜਿਹੜੀ ਇਸ ਝੋਟੀ ਦੀ ਆ ਉਹ ਹਾਂ ਨਾ ਜਿਹੜੀ ਉਹ 95000 95000 ਰੁਪਏ ਹੈ ਜੀ ਠੀਕ ਹੈ ਜੀ ਆ ਵੇਖੋ ਵੀਰ ਜੀ ਬਹੁਤ ਸੋਹਣੀ ਝੋਟੀ ਹੈ ਜੀ ਬਾਕੀ ਸਿੰਗਲ ਦੋਵੇਂ ਹਿਲਦੇ ਆ ਤੇ ਚੰਗੇ ਰਿਕਾਰਡ ਵਾਲੀਆਂ ਜੀ ਤੇ ਬਿਲਕੁਲ ਜੈੱਡ ਬਲੈਕ ਹੈ ਤੇ ਦੋਵੇਂ ਝੋਟੀਆਂ ਸਮਝੋ ਜੈੱਡ ਬਲੈਕ ਹੀ ਹੈ ਜੀ ਠੀਕ ਹੈ ਜੀ ਇਹਦੇ ਇੰਦਰ ਆ ਜੀ ਵੀਰ ਜੀ ਹੁਣ ਇਹਦੇ ਬਾਰੇ ਦੱਸੋ ਜੀ ਇਹ ਵੀਰ ਜੀ ਉਸੇ ਮੱਝਦੀ ਆ ਅੱਛਾ ਠੀਕ ਹੈ ਜੀ ਮਨ ਦੋਵੇਂ ਭੈਣੇ ਆ ਗਏ ਜੀ ਇਹ ਦੋਨੋਂ ਭੈਣਾਂ ਨੇ ਠੀਕ ਹੈ ਜੀ ਇਹਦੀ 13 ਮਹੀਨੇ ਹੈ ਜੀ ਅੱਛਾ 13 ਮਹੀਨੇ ਠੀਕ ਹੈ ਜੀ ਤੇ ਇਹ ਮਤਲਬ 10 ਦਿਨ ਪਹਿਲਾਂ ਮੈਂ ਮੱਝ ਟ੍ਰਾਈ ਕੀਤੀ ਹੈ ਹਾਂਜੀ ਉਦੋਂ ਤੱਕ ਇਹ ਦੁੱਧ ਚੁੰਗਦੀ ਸੀ ਠੀਕ ਹੈ ਜੀ ਇਹ ਦੁੱਧ ਦੀ ਬੜੀ ਹੋਈ ਹੈ ਹਾਂਜੀ ਹਾਂਜੀ ਬਾਕੀ ਤੁਹਾਡੇ ਸਾਹਮਣੇ ਆ ਇਹਦੀ ਪਿੱਛੋਂ ਵੇਖੋ ਤੁਸੀਂ ਅਰੇ ਆ ਦੇਖੋ ਜੀ ਉਹ ਦੋਸਤਾਂ ਨੂੰ ਆਟਰ ਦੇਖੋ ਜੀ ਆ ਦੇਖੋ ਆ ਦੇਖੋ ਥਾਂ ਤੋਂ ਦੇਖੋ ਕਿੱਡਾ ਸੋਹਣਾ ਲੱਗਿਆ ਜੀ ਆ ਦੇਖੋ ਆ ਦੇਖੋ ਠੀਕ ਹੈ ਜੀ ਤੇ ਵੀਰ ਜੀ ਫਿਰ ਇਹ ਦੁੱਧ ਕਿੰਨੇ ਟਾਈਮ ਪੀਤਾ ਦੁੱਧ ਜੀ ਫਿਰ ਇਹਨੇ ਇਹ ਵੀਰ ਜੀ ਤੁਹਾਨੂੰ ਦੱਸਿਆ ਕਿ ਹੁਣ ਤੱਕ ਜਿਹੜੀ ਮੱਝ ਚੁੰਦੇ ਰਹੇ ਆਪਾਂ ਕੱਟੀ ਤੇ ਚੁੰਦੇ ਰਹੇ ਅੱਛਾ ਕੱਟੀ ਤੇ ਚੁੰਦੇ ਔਰ 13 ਮਹੀਨਿਆਂ ਦੀ ਕੱਟੀ ਹੋ ਗਈ ਹੈ ਤੇ ਇਹਦੀ ਗਰੋਥ ਤੁਸੀਂ ਦੇਖ ਸਕਦੇ ਹੋ ਤੇ ਇਹ ਕਿਹੜੇ ਸਾਂ ਦੀ ਸੀ ਜੀ ਇਹ ਝੋਟੀ ਜੁਗਰਾਜ ਦੀ ਸੀ ਹਾਂਜੀ ਹਾਂਜੀ ਉਹ ਜੁਗਰਾਜ ਦੀ ਸੀ ਤੇ ਇਹ ਵਾਲੀ ਜੀ ਇਹ ਜਿਹੜੀ ਸੀ ਸੂਰਵੀਰ ਦੀ ਸੀ ਸੂਰਵੀਰ ਦੇ ਮੈਂ ਜਿਹੜਾ ਸੀਮਨ ਜੂਸ ਕਰਦਾ ਉਹ ਕੀਤਾ ਸੀ ਇਹ ਸਿਰਫ ਕਰਮਵੀਰ ਦੇ ਘਰੋਂ ਜਾ ਕੇ ਉਹਦੇ ਬੁੱਲ ਬਹੁਤ ਅੱਛੇ ਆ ਹਾਂਜੀ ਹਾਂਜੀ ਉਹਨਾਂ ਦੇ ਕੋਲੋਂ ਹੀ ਪਰਚੇਸ ਕੀਤਾ ਕਰਕੇ ਲੈ ਕੇ ਆਇਆ ਸੀ ਤਾਂ ਉਹਨਾਂ ਦਾ ਹੀ ਮੈਂ ਜੂਸ ਕੀਤਾ ਸੀ ਤੁਹਾਨੂੰ ਮੈਂ ਦੱਸਿਆ ਵੀ ਸੀ ਹਾਂਜੀ ਹਾਂਜੀ ਇੱਥੇ ਲੜਕਾ ਸੱਜਣ ਜਿਹੜਾ ਸੀ ਡਾਕਟਰੇਟ ਹੈ ਇਹਦਾ ਕੰਮ ਕਰਦਾ ਉਹਦਾ ਸਿਲੰਡਰ ਲੈ ਕੇ ਮੈਂ ਜਾਣਾ ਠੀਕ ਹੈ ਜੀ ਠੀਕ ਹੈ ਉਹਨਾਂ ਦੇ ਕੋਲ ਜਿਹੜੀ ਹੈ ਡੋਜ਼ ਜਿਹੜੀ ਕਿ ਲੈ ਕੇ ਆ ਜਾਂਦੀ ਹੈ ਅੱਛਾ ਜੀ ਅੱਛਾ ਉਹਦੇ ਜਦ ਵੀ ਫਿਰ ਆਪਣਾ ਪਸ਼ੂ ਹੀਟ ਚ ਹੁੰਦਾ ਫਿਰ ਆਪਾਂ ਸੀਮਨ ਜਿਹੜਾ ਰੱਖਾ ਦਿੰਦੇ ਠੀਕ ਹੈ ਜੀ ਮਤਲਬ ਸ਼ੌਂਕ ਸੀ ਤੁਹਾਨੂੰ ਪੂਰਾ ਮਤਲਬ ਕੀ ਸ਼ੌਂਕ ਦੀ ਵਜ੍ਹਾ ਦੇ ਨਾਲ ਹੀ ਫਿਰ ਇਹ ਚੀਜ਼ ਹਾਂ ਇੱਕ ਬਰੀਡਿੰਗ ਤੋਂ ਬਿਨਾਂ ਨਹੀਂ ਇਹ ਕੰਮ ਹਾਂ ਨਹੀਂ ਵੀਰ ਬਿਲਕੁਲ ਸਹੀ ਗੱਲ ਹੈ ਜੀ ਔਰ ਝੋਟੀ ਇਹ ਵੀ 13 ਮਹੀਨੇ ਦੀ ਹੈ ਹਾਂਜੀ 19 ਮਹੀਨੇ ਤੱਕ ਇਹ ਵੀ ਕੰਸੀਵ ਕਰ ਜਾਏਗੀ ਪੱਕਾ ਅੱਛਾ ਠੀਕ ਹੈ ਜੀ ਕਿਉਂਕਿ 19 ਮਹੀਨੇ ਦੀ ਉਹ ਵੀ ਜਿਹੜੀ ਹੀਟ ਕੱਢ ਗਈ ਸੀ ਹਾਂਜੀ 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 ਹਾਂ ਪ੍ਰੋਪਰ ਉਹਨੇ ਵੀ ਖੁੱਲ ਕੇ ਹੀਟ ਕੱਢ ਦਿੱਤੀ ਸੀ ਠੀਕ ਹੈ ਜੀ ਠੀਕ ਹੈ 19 ਮਹੀਨੇ ਦੀ ਜਿਹੜੀ ਹੀਟ ਕੱਢ ਜਾਏਗੀ ਹਾਂਜੀ ਠੀਕ ਹੈ ਰੋਵੀ ਜੀ ਦੇਖੋ ਵੀ ਬਹੁਤ ਸੋਹਣੀ ਝੋਟੀ ਹੈ ਜੀ ਤੇ ਵੀਰ ਜੀ ਫਿਰ ਇਹਦੀ ਕੀਮਤ ਕੀ ਹੈ ਜੀ ਇਹਦੀ ਵੀਰ ਜੀ ਜਿਹੜੀ ਕੀਮਤ ਆ ਉਹ ਹਾਂ ਨਾ ਵਾਲੀ ਗੱਲ 58000 ਰੁਪਏ ਦੀ ਦੇਖੋ 58000 ਦੇ ਬਿਲਕੁਲ ਜੀ ਚਲੋ ਵੀਰ ਜੀ ਦੇਖੋ ਤਿੰਨੇ ਝੋਟੀਆਂ ਬਹੁਤ ਸੋਹਣੀਆਂ ਜੀ ਚਲੋ ਜਿਹੜਾ ਰੇਟ ਦਾ ਬਾਈ ਨੇ ਕਰ ਰਿਹਾ ਬਾਕੀ ਤੁਹਾਨੂੰ ਪਤਾ ਮਿਹਨਤ ਬਹੁਤ ਲੱਗੀ ਹੈ ਜੀ ਤੇ ਚੰਗੇ ਰਿਕਾਰਡ ਵਾਲੀਆਂ ਨਾਲ ਮਤ ਕੀ ਠੀਕ ਹੈ ਕੋਈ ਉਹ ਆਮ ਨਹੀਂ ਹੈ ਝੋਟੀਆਂ ਚੰਗੇ ਸਿਰੇ ਦੇ ਰਿਕਾਰਡ ਵਾਲੀਆਂ ਠੀਕ ਹੈ ਜੀ ਤਾਂ ਕਰੀ ਮਿਨੀ ਫਿਰ ਵੇਖ ਲਓ ਆ ਦੇਖੋ ਜੀ ਤੇ ਵੀਰ ਜੀ ਥੋੜ੍ਹਾ ਸਾਨੂੰ ਦੱਸੋ ਆਪਣੇ ਦੋਸਤਾਂ ਨੂੰ ਮਤਲਬ ਕਿ ਅੱਜ ਕੱਲ੍ਹ ਜਿਹੜੇ ਨੁਕਸਾਨ ਚੱਲੀ ਜਾਂਦੇ ਮੋਹਰਾਂ ਦੇ
ਕਿਹੜਾ ਹੁਣ ਤੁਹਾਨੂੰ ਪੂਰੀ ਨੋਲਜ ਹੈ ਜੀ ਹੁਣ ਜੀ ਮੈਂ ਦੇਖੀ ਗੱਲ ਕਰਦਾ ਕਿ ਜਿਹੜਾ ਸੀਮਨ ਦੇ ਵਿੱਚ ਨਾ ਅੱਜ ਕੱਲ ਬੜੀ ਧਾਂਦਲੀ ਚੱਲਦੀ ਪਈ ਹਾਂਜੀ ਹਾਂ ਬਿਲਕੁਲ ਜੀ ਜਿਹੜਾ ਸੀਮਨ ਤੁਸੀਂ ਯੂਜ਼ ਕਰਦੇ ਹੋ ਸੀਮਨ ਜਾਂ ਤਾਂ ਏਜੰਸੀ ਦੇ ਕੋਲੋਂ ਖੁਦ ਜਾ ਕੇ ਲੈ ਕੇ ਆਓ ਜਾਂ ਤਾਂ ਕੋਈ ਅੱਛਾ ਡਿਸਟ੍ਰੀਬਿਊਟਰ ਆ ਉਹਦੇ ਥਰੂ ਲਓ ਠੀਕ ਹੈ ਜੀ ਠੀਕ ਹੈ ਤੁਸੀਂ ਆਪਾਂ ਆਮ ਬਾਜ਼ਾਰ ਦੇ ਵਿੱਚ ਜਿਹੜੇ ਸੀਮਨ ਵਿਕਦੇ ਪਏ ਆ ਉਹਦੇ ਤੇ ਮੈਂ ਤੇ ਵਿਸ਼ਵਾਸ ਨਹੀਂ ਕਰਦਾ ਇਸ ਚੀਜ਼ ਠੀਕ ਹੈ ਜੀ ਠੀਕ ਕਿਉਂਕਿ ਜੇ ਕੰਮ ਕਰਨਾ ਮਿਹਨਤ ਕਰਨੀ ਹੈ ਤਾਂ ਸੀਮਨ ਬਹੁਤ ਜ਼ਰੂਰੀ ਹੈ ਚੰਗਾ ਸੀਮਨ ਵਰਤੋ ਸੀਮਨ ਇੱਕ ਇਦਾਂ ਦੀ ਚੀਜ਼ ਹੈ ਕਿ ਜੇਕਰ ਤੁਸੀਂ ਮਤਲਬ ਸਹੀ ਸੀਮਨ ਹੋਏਗਾ ਤੇ ਸਹੀ ਉਹਦਾ ਅਗਲੇ ਪਾਸੇ ਤੁਹਾਨੂੰ ਰਿਜ਼ਲਟ ਮਿਲੇਗਾ ਰਿਜ਼ਲਟ ਮਿਲੇਗਾ ਰਿਜ਼ਲਟ ਤੁਹਾਡੇ ਸਾਹਮਣੇ ਹੀ ਹੈ ਠੀਕ ਹੈ ਜੀ ਹਾਂ ਇਹਨਾਂ ਦੋਨਾਂ ਦੀ ਮਤਲਬ ਜਿਹੜੀ ਹੈ ਅੱਜ ਤੀਜੇ ਸੂਏ ਦੇ ਵਿੱਚ ਜਿਹੜੀ ਉਹ 8 ਮਹੀਨੇ ਮਤਲਬ ਤੇ 20 ਦਿਨ ਹੋ ਗਏ ਉਹਨੂੰ ਠੀਕ ਹੈ ਜੀ ਠੀਕ ਹੈ ਛਿੱਗੀ ਅਜੇ ਹੋਣ ਹੋਈ ਹੈ ਹਾਂਜੀ 6 ਅਜੇ ਤੀਜਾ ਸੂਆ ਸੁਣੀ ਹੈ ਖਾਤੇ ਸੀ 6 ਦਿਨ ਅਜੇ ਹੋਣ ਹੋਏ ਹਾਂਜੀ ਤੀਜਾ ਸੂਆ ਸੁਣੀ ਹੈ ਤੀਜਾ ਸੂਆ ਸੁਣ ਜਾ ਰਹੀ ਹੈ 6 ਦਿਨ ਠੀਕ ਹੈ ਜੀ ਮੈਂ ਕਹਿਣ ਉਹਨੂੰ ਦੂਜੇ ਸੂਏ ਵੀ ਕਹਿਦਾ ਹਾਂ ਬਿਲਕੁਲ ਜੀ ਬਿਲਕੁਲ ਉਸ ਲਿਆ ਤੋਂ ਤਾਂ ਨਹੀਂ ਬਿਲਕੁਲ ਸਹੀ ਗੱਲ ਹੈ ਜੀ ਹਾਂਜੀ ਹਾਂਜੀ ਠੀਕ ਹੈ ਤੇ ਵੀਰ ਜੀ ਫਿਰ ਇਹਨਾਂ ਨੂੰ ਖਰਾਕ ਫਿਰ ਤੁਸੀਂ ਕੀ ਪਾਉਂਦੇ ਜੀ ਫਿਰ ਇਹਨੂੰ ਖਰਾਕ ਵੀਰ ਜੀ ਮੈਂ ਤੁਹਾਨੂੰ ਝੂਠ ਬੋਲਦਾ ਮੈਂ ਫਲਾਣ ਪੋਣਾ ਢੀਂ ਪੋਣਾ ਜੋ ਆਪਣੀ ਘਰ ਦੀ ਨੋਰਮਲ ਡਾਈਟ ਆ ਹਾਂਜੀ ਉਹਦੇ ਤੇ ਹੀ ਆ ਬਸ ਉਹਦੇ ਵਿੱਚ ਇਹ ਆ ਕਿ ਮਿਨਰਲ ਮਿਕਸਰ ਜਿਹੜਾ ਵਾ ਬਹੁਤ ਜ਼ਰੂਰੀ ਆ ਅੱਛਾ ਜੀ ਉਹ ਬਿਨਾ ਨਾਗੇ ਤੋਂ ਅਸੀਂ ਜਿਹੜਾ ਵਾ ਉਹ ਕਦੀ ਵੀ ਕਿਸੇ ਪਸ਼ੂ ਦਾ ਜਿਹੜਾ ਨਹੀਂ ਛਡਵਾਇਆ ਠੀਕ ਹੈ ਜੀ ਮਿਨਰਲ ਮਿਕਸਰ ਜਿਹੜਾ ਬਹੁਤ ਜ਼ਰੂਰੀ ਆ ਉਹ ਜ਼ਰੂਰੀ ਉਹ ਪਾਣੇ ਪਾਣੇ ਉਹ ਆਪਾਂ ਦੇ ਰਹੇ ਆ ਉਸ ਤੋਂ ਇਲਾਵਾ 3 ਕਿਲੋ ਪਰ ਟਾਈਮ ਇਹਨੂੰ ਇਹਨਾਂ ਨੂੰ ਜਿਹੜੀ ਹੈ ਡਾਈਟ ਆ 3 ਕਿਲੋ ਇਹਦੀ 3 ਕਿਲੋ ਸਵੇਰ ਦੀ 3 ਕਿਲੋ ਸ਼ਾਮ ਦੀ ਠੀਕ ਹੈ ਜੀ ਬਿਲਕੁਲ ਮਤਲਬ 6 ਕਿਲੋ ਦਾਣਾ ਹੈ 6 ਕਿਲੋ ਦਾਣਾ ਦਿਹਾੜੀ ਦਾ ਹੈਗਾ ਹੀ ਆ ਠੀਕ ਹੈ ਜੀ 3 ਕਿਲੋ ਮਾਰਨਿੰਗ 3 ਕਿਲੋ ਈਵਨਿੰਗ ਠੀਕ ਹੈ ਜੀ ਠੀਕ ਹੈ ਔਰ ਉਹਦੇ ਵਿੱਚ ਜਿਹੜੀਆਂ ਆਮ ਬਜ਼ਾਰੀ ਹੈ ਉਹਦੇ ਵਿੱਚ ਆਪਾਂ ਕਰਦਾਂ ਦੀ ਫੀਡ ਜਿਹੜੀ ਆ ਜ਼ਿਆਦਾ ਯੂਜ਼ ਕਰਦੇ ਹਾਂ ਵੈਸੇ ਠੀਕ ਹੈ ਜੀ ਠੀਕ ਹਾਂਜੀ ਜੇ ਘਰ ਦਾ ਵੀ ਵੰਡ ਹੋਵੇ ਘਰ ਦਾ ਵੀ ਬਣਵਾ ਲਈਦਾ ਤੇ ਇਹਨੂੰ ਵੀ ਦਰੋਹਾ ਹੀ ਲੱਗਿਆ ਸੀਮਨ ਜੀ ਇਹਨੂੰ ਵੀ ਦਰੋਨਾ ਦਾ ਭਾਜੀ ਦਰੋਨਾ ਦਾ ਦੋਨਾਂ ਨੂੰ ਦਰੋਨਾ ਤੇ ਲੱਗਿਆ ਦੋਨਾਂ ਦੇ ਸਟਾਫ ਨੇ ਕੋਲ ਆ ਠੀਕ ਹੈ ਜੀ ਠੀਕ ਆ ਪੂਰਾ ਰਿਕਾਰਡ ਆ ਜੇਕਰ ਕਿਸੇ ਨੇ ਏਜੰਸੀ ਦੇ ਥਰੂ ਵੀ ਗੱਲ ਕਰਵਾਉਣੀ ਹੋਵੇ ਤਾਂ ਵੀ ਆਪਾਂ ਕਰਵਾ ਸਕਦੇ ਹਾਂ ਕੋਈ ਇਸ਼ੂ ਵਾਲੀ ਗੱਲ ਨਹੀਂ ਵੇਖੋ ਵੀ ਜੀ ਨੀਆਂ ਗੱਲਾਂ ਸੁਣੀ ਕੀਤੀਆਂ ਵੈਸੇ ਚੰਗਾ ਰਿਕਾਰਡ ਸਾਰਾ ਰਿਕਾਰਡ ਰੱਖਿਆ ਠੀਕ ਹੈ ਜੀ ਬਾਕੀ ਭਾਈ ਇਹਦੀ ਆ ਚੀਜ਼ ਦੇਖ ਸਕਦੇ ਤੁਸੀਂ ਉਹਨਾਂ ਦੀ ਤੇ ਇਹਦੇ ਚ ਕਿੰਨਾ ਹਾਂ ਬਹੁਤ ਫਰਕ ਹੈ ਜੀ ਬਹੁਤ ਫਰਕ ਹੈ ਤੁਸੀਂ ਦੇਖ ਲਓ ਕਿ ਜਾਫਰਾ ਦੇ ਕਿੰਨੇ ਕੈਰੈਕਟਰ ਆ ਰਹੇ ਆ ਬਿਲਕੁਲ ਜੀ ਬਿਲਕੁਲ ਲਗਭਗ ਜ਼ਿਆਦਾ ਨਹੀਂ 30% ਜਾਫਰਾ ਦੇ ਵਿੱਚ ਆ ਰਹੀ ਹੈ ਕਿ ਜੀ ਹਾਂਜੀ ਜੀ ਤੇ ਹਜੇ ਹਾਈਟ ਵਧੂਗੀ ਜੀ ਹਜੇ ਹੋਰ ਹਾਂ ਜੀ ਅਜੇ ਤੇ ਭਾਜੀ ਤੁਹਾਨੂੰ ਦੱਸਿਆ ਜੇ ਸਿਰਫ ਦੰਦ ਤੋੜੇ ਆ ਹਾਂਜੀ ਹਾਂ ਹਾਂ ਜੇ ਦੰਦ ਜਿਹੜੇ ਆਏ ਨਹੀਂ ਆ ਠੀਕ ਹੈ ਜੀ ਹਾਂ ਅਜੇ ਤੇ ਇਹਨੇ ਹਾਈਟ ਕਰਨੀ ਹੈ ਉਮਰ ਸਾਰੀ ਇਹਦੇ 24 ਮਹੀਨੇ ਆ ਹਾਂਜੀ ਹਾਂ ਬਿਲਕੁਲ ਜੀ ਹਾਈਟ ਅਜੇ ਵੀ ਬਹੁਤ ਅੱਛੀ ਹੈ ਲੇਕਿਨ ਹਾਈਟ ਕਰ ਜੇਗੀ ਹੋਰ ਪੂਰੀ ਪੂਰੀ ਹਾਈਟ ਕਰੂਗੀ ਜੀ ਹਾਂ ਬਹੁਤ ਸੋਹਣੀ ਆ ਥਲੇ ਝੁੱਲ ਜਾਂਦੀ ਹਾਂ ਹਾਂ ਥੋੜਾ ਡਰਦੇ ਨੇ ਹਾਂਜੀ ਹਾਂਜੀ ਮੜਾ ਖੜਾ ਵੀ ਜੀ ਐਕਚੁਅਲੀ ਭਾਜੀ ਪਸ਼ੂ ਮੇਰੇ ਜ਼ਿਆਦਾਤਰ ਖੁੱਲੇ ਰਹਿੰਦੇ ਆ ਹਾਂਜੀ ਹਾਂਜੀ ਤੇ ਅੱਜ ਤੁਹਾਡੇ ਹਾਂਜੀ ਇਹ ਤਾਂ ਹੈਗਾ ਜੀ ਬਿਲਕੁਲ ਥੋੜਾ ਫਰਕ ਪੈ ਜਾਂਦਾ ਵੀ ਜੀ ਫਰਕ ਪੈ ਜਾਂਦਾ ਠੀਕ ਹੈ ਇਹਦਾ ਸੈਟਅਪ ਮੈਂ ਜਿਹੜਾ ਇਸ ਤਰ੍ਹਾਂ ਦਾ ਬਣਾਇਆ ਕਿ ਜ਼ਿਆਦਾਤਰ ਖੁੱਲੇ ਠੀਕ ਹੈ ਜੀ ਚਲੋ ਵੀ ਜੀ ਹੋਰ ਕੋਈ ਦੱਸਣਾ ਚਾਹੋਗੇ ਜੀ ਨਹੀਂ ਬਸ ਵੀਰ ਜੀ ਚਲੋ ਆਪਣਾ ਨੰਬਰ ਬੋਲੋ ਵੀ ਜੀ ਆਪਣੇ ਕਰੀ ਫਿਰ ਜੀ ਨੰਬਰ ਮੇਰਾ ਹੈਗਾ ਜੀ 7009686385 ਠੀਕ ਹੈ ਪਿੰਡ ਪੋਸੀ ਰਾਜਪੂਤਾ ਜ਼ਿਲ੍ਹਾ ਅੰਮ੍ਰਿਤਸਰ ਠੀਕ ਹੈ ਚਲੋ ਜਿਸ ਤਰ੍ਹਾਂ ਦੀ ਤੁਹਾਡੀ ਗੱਲਬਾਤ ਤੁਸੀਂ ਕਰ ਲਿਆ ਜੀ ਠੀਕ ਹੈ ਠੀਕ ਹੈ ਬਹੁਤ ਬਹੁਤ ਧੰਨਵਾਦ ਤੁਹਾਡਾ ਜੀ ਠੀਕ ਹੈ ਲੋ ਜੀ ਬਾਈ ਉਹਨਾਂ ਨੇ ਵੀਡੀਓ ਜ਼ਰੂਰ ਦੇਖਿਆ ਜੀ ਠੀਕ ਹੈ ਬਹੁਤ ਸੋਹਣੀਆਂ ਗੱਲਾਂ ਤੁਹਾਨੂੰ ਵਿੱਚ ਚਲੋ ਨੌਜਵਾਨ ਮਿਲਣਗੀਆਂ ਠੀਕ ਹੈ ਬਾਕੀ ਸੀਮਨ ਬਾਰੇ ਬਹੁਤ ਵਧੀਆ ਜਾਣਕਾਰੀ ਦਿੱਤੀ ਬਾਈ ਉਹਨਾਂ ਨੇ ਠੀਕ ਹੈ ਜੀ ਠੀਕ ਹੈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ